ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਗੁਰਦੀਪ ਸਿੰਘ, ਤੁਹਾਡੇ ਹੈਲਥ ਸੰਬੰਧੀ ਅਪਡੇਟ ਲੈ ਕੇ ਆਇਆ ਹਾਂ, ਜਿਹੜਾ ਕਿ ਇੰਡਕਸ ਬਾਇਓਟੈਕ ਕੰਪਨੀ ਨੇ ਲਾਂਚ ਕੀਤਾ ਹੈ। ਇਹ ਸਿਰਫ ਬੱਚਿਆਂ ਲਈ ਤਿਆਰ ਕੀਤਾ ਗਿਆ ਹੈ, ਜਿਹੜਾ ਕਿ ਸੁੱਕੀ ਖਾਂਸੀ, ਜ਼ੁਕਾਮ, ਬੁਖਾਰ, ਅੱਖਾਂ 'ਚੋਂ ਪਾਣੀ ਆਉਂਦਾ ਹੋਵੇ, ਨੱਕ ਬੰਦ ਹੋਇਆ ਹੋਵੇ, ਸਭ ਨੂੰ ਠੀਕ ਕਰਨ ਵਿੱਚ ਸਹਾਇਤਾ ਕਰਦਾ ਹੈ। ਇਸ ਸਿਰਪ ਨੂੰ 60 ml ਵਿੱਚ ਤਿਆਰ ਕੀਤਾ ਗਿਆ ਹੈ ਤੇ ਇਸ ਸਿਰਪ ਨੂੰ ਪਾਈਨ ਐਪਲ ਫਲੇਵਰ ਵਿੱਚ ਤਿਆਰ ਕੀਤਾ ਗਿਆ ਹੈ ਤਾਂ ਕਿ ਬੱਚਿਆਂ ਨੂੰ ਪੀਣ ਵਿੱਚ ਵਧੀਆ ਲੱਗੇ। ਇਸ ਸਿਰਪ ਵਿੱਚ 6 ਸਾਲਟ ਦਿੱਤੇ ਹੋਏ ਹਨ: ਪੈਰਾਸੀਟਾਮੋਲ, ਫਿਨਰਾਮਿਨ, ਹਾਈਡਰੋਕਲੋਰਾਈਡ, ਸਾਈਟਰੀਜਨ, ਹਾਈਡਰੋਬਰੋਮਾਈਡ, ਸੋਡੀਅਮ ਸੀਟਰੇਟ, ਡੈਸਟੋਮਥੋਰਫਿਨ, ਹਾਈਡਰੋਬਰੋਮਾਈਡ ਐਂਡ ਮੈਂਥੋਲ ਸਿਰਫ। ਇਸ ਸਿਰਫ ਦਾ ਨਾਮ ਫੀਲ ਗੁੱਡ DS ਰੱਖਿਆ ਗਿਆ ਹੈ ਅਤੇ ਇਸ ਦਾ MRP 90 ਰੁਪਏ ਦਿੱਤਾ ਗਿਆ ਹੈ। ਜਿਹੜਾ ਵੀ ਇਸ ਸਿਰਫ ਨੂੰ ਖਰੀਦਣਾ ਚਾਹੁੰਦਾ ਹੈ ਉਹ ਮੇਰੀ ਵੀਡੀਓ ਦੇ ਵਿੱਚ ਦਿੱਤਾ ਗਿਆ ਮੋਬਾਈਲ ਨੰਬਰ ਕੰਟੈਕਟ ਕਰ ਸਕਦਾ ਹੈ। ਇਹ ਮੇਰੀ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ।